हाँ जी भट्टी साहब, मैं अमरजोत बोल रहा है, मैं इंडिया तो बोल रहा है, तो तुसी मैनू कॉल कर रहे हो लाहौर तो? नहीं सर, गुजरात तो पाकिस्तान, गुजरात सिटी। पाकिस्तान, गुजरात। जी चलो जी कोई गल नहीं, सारी गुजरात देश देश तो लोग कॉल करते हैं, तो कैनेडियन इमीग्रेशन की कोई भी कोई दिक्कत है, समस्या है, तो लोग करते हैं, तुसी भी फरमाओ, तुसी भी करो, देखते हैं थोड़ी की हेल्प कर सकते हैं। जी जी सर, बेसिकली मैं जो स्टूडेंट हाँ, मेरे एक सेमेस्टर रहा वे सॉफ्टवेयर इंजीनियरिंग का खत्म होने च, ते मैं डिफरेंट जड़े ने वो देखता रहना यूट्यूब ते वैबसाइट ते जाके कि अगू स्टडी वीजा बेहतर है या वैसे पीआर लैंड वास्ते वर्क परमिट बंदा अप्लाई करे, तो वो सब फिल्म ही सुनाते हैं कोई कोई कोई। मैं थोड़े ना सैशन सारे देखे ने कि डिफरेंट दुबई के बंदे ने इंडिया के बंदे फ्रॉड हो रहा है, किसी जन को पैसे दे के पैसे फसा देते हैं। तो सर क्वेश्चन मेरा है कि मैं अपने वास्ते पूछ रहा, दूसरे स्टूडेंट जो जा रहे हैं उन्होंने भी थोड़ा सा इस बारे हेल्प मिलेगी कि जिस टाइम असी अपनी डिग्री कंप्लीट करने हैं इंजीनियरिंग की, जिस तरह और भी कोलीग ने स्टूडेंट होंगे उन्होंने वास्ते स्टूडेंट वीजा बेहतर है, वो किन्ने पैसे लगते हैं, किन्ना उन्होंने इन्फॉर्मेशन नहीं होंगी जिसकी वजह तो वो हथे चढ़ जाते हैं बंदे के, उस तो बाद सारा जो वो स्कैम हो जाता है, या असी वर्क परमिट वास्ते अप्लाई करिए क्योंकि न्यूज सुनिया वे यूट्यूब से देखा कि कैनेडा ने नवी कड़ियां ने कोई जरा वे वो स्कीम वगैरह जिद वीजा वगैरह दे रहे हैं ओवरऑल बंद 2 लाख बंदा उन्होंने देना वे, जो उन्होंने कुछ ऐसे इलाके ने जोड़े एडे वेल सैटल नहीं है भी वो पिंड शिंड होंगे विलेज उत्थे बंद भेजना चाह रहे हैं, टोरंटो वगैरह वैनकूवर में तो लोग बड़े जाते हैं। तो सवाल सर छोटा सा रहा ये कि चीज़ बेहतर है, तो क्योंकि मैं लगे तुम जिस तरह गाइड कर दौड़े केसिस भी हूँ, मैं सर 10 साल की वीडियो देख रहा जिन्हों का पहले रिजेक्ट होया वे फिर दोबारा जरा वे रिक्वेस्ट की उन्होंने अप्रूवल होया वे, तो वो चीज देखते हैं मैं वहां ते चलो वो बारे थोड़ी सी तुसी अंदर अपना इशारा फरमाओ इन्फॉर्मेशन थोड़ी ताकि दूसरों को भी फायदा हो इस बारे। देखो इस तरह है कि स्टूडेंट स्टूडेंट की रिक्वायरमेंट कुछ हो रहा है, वर्क परमिट की रिक्वायरमेंट कुछ हो रहा है, पीआर दे अप्लाई करना वो कुछ होर कंडीशन अप्लाई करती हैं, तुसी पहला अपने बारे दस दो, वो दे बाद देखने थोड़े लिए बेटर की है। तुसी इस वेले स्टूडेंट हो, तुहाडी डिग्री कदों मिलनी है? सर तकरीबन 1 साल के अंदर अंदर सारा क्लियर हो जाएगा पाकिस्तान की एक टोटल साल दे क्लियर। एक साल दे अंदर अगर डिग्री मिलनी है, बैचलर्स डिग्री मिलनी है कंप्यूटर साइंस दी? जी जी सर अगर बैचलर्स डिग्री इन कंप्यूटर साइंस मिलनी है, फिर तो तुसी पीआर अप्लाई तो कर ही नहीं सकते। नंबर वन ठीक है पीआर ले जॉब एक्सपीरियंस की लोड है, जॉब एक्सपीरियंस तो आपके कोल है नहीं, ठीक है मिनिमम मिनिमम 1 साल का जॉब एक्सपीरियंस अगर किसी कोल है, ता ही फिर वो पॉइंट बेस पे कर सकता है, इट इज नॉट फॉर यू, मतलब तुहाडे लिए नहीं। ठीक है गल हो रह गई उन स्टडी वीजा ते वर्क वीजा दी, वर्क वीजा ले ਤੁਹਾਨੂੰ ਜੋਬ ਆਫਰ ਦੀ ਲੋੜ ਹੈ, ਤੁਹਾਡੇ ਜਿਹੜੇ ਕੋਈ ਪ੍ਰੋਫੈਸ਼ਨ ਵਿੱਚ ਅਗਰ ਕੋਈ ਕੈਨੇਡਾ ਤੁਹਾਨੂੰ ਜੋਬ ਆਫਰ ਕਰੇਗਾ, ਫਿਰ ਤੁਸੀਂ ਵਰਕ ਵੀਜ਼ਾ ਲਾ ਸਕਦੇ ਹੋ, ਬਸ਼ਰਤੇ ਕਿ ਜੋਬ ਸਹੀ ਹੈ, ਜੈਨੂਇਨ ਹੈ, LMIA ਹੈ, ਫਿਰ ਤੁਸੀਂ ਵਰਕ ਵੀਜ਼ਾ ਲਾ ਕੇ ਆਪਣਾ ਪਰਮਿਟ ਲੈ ਸਕਦੇ ਹੋ। ਉਹਦੇ ਲਈ ਠੀਕ ਹੈ ਸ਼ਰਤ ਹੈ ਕਿ ਤੁਹਾਨੂੰ ਜੋਬ ਆਫਰ ਚਾਹੀਏ, ਵਿਚ ਇਜ਼ ਨਾਟ ਗੋਇੰਗ ਟੂ ਹੈਪਨ, ਮਤਲਬ ਟਾਈਮ ਲੈਣਾ ਹੈ। ਠੀਕ ਹੈ ਹੁਣ ਆਖਰੀ ਰਹਿ ਗਿਆ ਸਟੱਡੀ ਵੀਜ਼ਾ। ਸਟੱਡੀ ਵੀਜ਼ਾ ਤੁਸੀਂ ਕਰ ਸਕਦੇ ਹੋ, ਉਹਦੇ ਦੋ ਤਿੰਨ ਫਾਇਦੇ ਜ਼ਰੂਰ ਹੈ, ਕਿਉਂਕਿ ਆਲਰੇਡੀ ਤੁਸੀਂ ਸਟੂਡੈਂਟ ਹੋ, ਕੋਈ ਗੈਪ ਨਹੀਂ ਹੈ, ਆਲਰੇਡੀ ਸਟੱਡੀ ਪ੍ਰੋਗਰਾਮ ਵਿੱਚ ਹੋ, ਇਸ ਵਕਤ ਬੈਚਲਰਸ ਚੱਲ ਰਹੀ ਹੈ, ਬੈਚਲਰਸ ਡਿਗਰੀ ਅਗਲੇ ਸਾਲ ਮਿਲੇਗੀ, ਤੁਸੀਂ ਕੋਈ ਵੀ ਮਾਸਟਰਸ ਡਿਗਰੀ ਪ੍ਰੋਗਰਾਮ MBA ਜਾਂ MTech ਜਾਂ MS ਪ੍ਰੋਗਰਾਮ ਇੰਜੀਨੀਅਰਿੰਗ ਵਿੱਚ ਪ੍ਰੋਗਰਾਮ ਐਡਮਿਸ਼ਨ ਲੈ ਲਓ, ਅਤੇ ਸਟੂਡੈਂਟ ਵੀਜ਼ਾ ਤੁਹਾਡੇ ਲਈ ਕੋਈ ਮੁਸ਼ਕਿਲ ਨਹੀਂ ਹੈ, ਇੰਗਲਿਸ਼ ਦੀ ਰਿਕੁਆਇਰਮੈਂਟ ਚਾਹੀਦੀ ਹੈ, ਪੈਸੇ ਸ਼ੋਅ ਕਰਨੇ ਹੈ, ਫੰਡਸ ਹੈ, ਯੂਨੀਵਰਸਿਟੀ ਦੀ ਕਾਲਜ ਫੀਸ ਕਰ ਪੇ ਕਰਨੀ ਦੇਣੀ ਮਨੀ, ਜੀ ਜੀ ਐਡਮਿਸ਼ਨ ਤੁਹਾਨੂੰ ਮਿਲ ਜਾਏਗਾ, ਮਾਰਕਸ ਆਪਣੇ ਵਧੀਆ ਰੱਖੋ, ਟੌਪ ਗ੍ਰੇਡ ਮਾਰਕਸ ਰੱਖੋ, ਤੁਹਾਨੂੰ ਵਧੀਆ ਇੱਕ ਯੂਨੀਵਰਸਿਟੀ ਵੀ ਮਿਲੇਗੀ, ਅਤੇ ਮੇ ਬੀ ਹੋ ਸਕਦਾ ਹੈ ਕੁਝ ਫੰਡਸ ਵਾਲਾ ਸਕਾਲਰਸ਼ਿਪ ਮਿਲ ਜਾਏ ਇਨ ਫਿਊਚਰ। ਇਨ ਫਿਊਚਰ ਤੁਸੀਂ ਵਿਦ ਇਨ ਕੈਨੇਡਾ ਸਟੂਡੈਂਟ ਦੇ ਬਾਅਦ ਤੁਸੀਂ PR ਅਪਲਾਈ ਕਰ ਸਕਦੇ ਹੋ, ਸੋ ਇਟ ਇਜ਼ ਅ ਵੰਡਰਫੁਲ ਸਕੀਮ ਤੁਹਾਡੇ ਲਈ ਬਣੀ ਹੋਈ ਹੈ। ਠੀਕ ਹੈ ਸਰ, ਮੈਂ ਇੱਥੇ ਐਡ ਕਰਨਾ ਚਾਹਾਂਗਾ ਕਿਉਂਕਿ ਮੈਂ ਥੋੜਾ ਸਾਰਾ ਨਾ ਯੂਟਿਊਬ ਤੇ ਦੇਖਿਆ ਹੋਵੇ ਸਿੱਖ ਬ੍ਰਦਰ ਹੀ ਜ਼ਿਆਦਾ ਉੱਥੇ ਨੇ, ਉਹ ਕਹਿੰਦੇ ਨੇ ਕਿ ਸਟੂਡੈਂਟ ਵੀਜ਼ੇ ਤੇ ਬੰਦਾ ਆਏ ਤੇ ਉਹ ਜਸਟ ਇਹ ਹੁੰਦਾ ਕਿ ਅਸੀਂ ਸਟੱਡੀ ਕਰਨ ਆ ਰਹੇ ਹਾਂ, ਤੁਹਾਡੀ ਵੀ ਸੈਸ਼ਨ ਕੋ ਦੇਖੇ ਨੇ, ਉਹਦੇ ਬਾਅਦ ਅਸੀਂ ਵਾਪਸ ਆਪਣੇ ਕੰਟਰੀ ਜਾਣਾ ਵੀ, ਲੇਕਿਨ ਉਹ ਫਿਰ ਦਿੰਦੇ ਨੇ ਕਿ ਤੁਸੀਂ PR ਅਪਲਾਈ ਕਰ ਲਓ ਜਾਂ ਵਰਕ ਪਰਮਿਟ ਵਾਸਤੇ ਅਪਲਾਈ ਕਰ ਲਓ। ਮੋਸਟਲੀ ਸਟੂਡੈਂਟ ਦਾ ਉਹ ਰਿਜੈਕਟ ਕਰ ਰਹੇ ਨੇ ਵੀ ਕੋਈ ਨਾ ਕੋਈ ਨੁਕਸ ਉਹਨਾਂ ਦਾ ਹੁੰਦਾ ਵੇ, ਤੇ ਉਹ ਬੰਦਾ ਆਪਣੀ ਮੈਂ ਕਹਿੰਦਾ ਵਾ ਕਿ ਲਾਈਫ ਰਿਸਕ ਵਿੱਚ ਨਹੀਂ ਹੁੰਦੀ ਬੰਦੇ ਦੀ ਕਿ ਤੁਸੀਂ 2 ਸਾਲ 1 ਸਾਲ ਆਪਣਾ ਸਟੱਡੀ ਕੀਤੀ ਉਹਦੇ ਬਾਅਦ ਤੁਹਾਨੂੰ ਫਿਰ ਚੁੱਕ ਕੇ ਪਾਕਿਸਤਾਨ ਮਾਰਨ, ਤੇ ਉਹਦੇ ਨਾਲ ਬਿਹਤਰ ਨਹੀਂ ਕਿ ਬੰਦਾ ਬਾਕਾਇਦਾ ਵਰਕ ਪਰਮਿਟ ਲੈ ਕੇ ਜਾਏ
ਤੇ ਇੱਕ ਸਵਾਲ ਹੋ ਰਿਹਾ ਕਿ ਵਰਕ ਪਰਮਿਟ ਵਿੱਚ ਕਿੰਨੇ ਪੈਸੇ ਲੱਗਣਗੇ ਤੇ ਸਟੂਡੈਂਟ ਵਾਸਤੇ ਕਿੰਨੇ ਪੈਸੇ ਲੱਗਦੇ ਨੇ, ਕਿਉਂਕਿ ਪਾਕਿਸਤਾਨ ਤੋਂ ਬਹੁਤ ਲੋਕ ਨੇ ਜਿਹੜੇ ਇੱਥੇ, ਉਹਨਾਂ ਨੂੰ ਤੁਹਾਡਾ ਨਹੀਂ ਪਤਾ, ਮੈਂ ਇਨਸ਼ਾਅੱਲਾ ਦੱਸਾਂਗਾ ਕੁਝ ਜਿਹੜੇ ਦੋਸਤ ਨੇ ਜਿਹੜੇ ਇੰਟਰਸਟਿਡ ਨੇ, ਤਾਂ ਕਿ ਉਹ ਉਹਨਾਂ ਨੂੰ ਸਮਝ ਆ ਜਾਏ ਕਿ ਕਿੰਨੇ ਪੈਸੇ ਚਾਹੀਦੇ ਨੇ ਤੇ ਇਹਨਾਂ ਦੋਵਾਂ ਦੇ ਵਿੱਚ ਡਿਫਰੈਂਸ ਕਿੰਨਾ ਹੈ। ਓਕੇ, ਇਸ ਸਵਾਲਾਂ ਨੂੰ ਆਪਾਂ ਵਨ ਬਾਏ ਵਨ ਲਿਆਂਗੇ। ਨੰਬਰ ਵਨ, ਠੀਕ ਹੈ, ਵਨ ਬਾਏ ਵਨ। ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਸਵਾਲਾਂ ਦਾ ਜਵਾਬ ਦੇ, ਮੈਂ ਤੁਹਾਨੂੰ ਅਨਾਊਂਸ ਕਰ ਦਿਆਂ ਕਿ ਮੈਂ ਲਾਹੌਰ ਆਉਣਾ ਹੈ ਐਕਚੁਅਲੀ ਅਕਤੂਬਰ ਨਵੰਬਰ। ਠੀਕ ਹੈ, ਠੀਕ ਹੈ, ਮੈਂ ਆਉਣਾ ਚਾਹੁੰਦਾ ਹਾਂ ਤੇ ਜ਼ਰੂਰ ਅਗਰ ਜਿਸ ਕਿਸ ਨੇ ਮਿਲਣਾ ਹੈ ਤੇ ਉਹ ਡੈਫੀਨੇਟਲੀ ਮਿਲ ਵੀ ਸਕਦੇ ਹੈ ਤੇ ਆਪਾਂ ਸੈਮੀਨਾਰ ਵੀ ਕਰਾਂਗੇ। ਨੰਬਰ ਵਨ, ਇਨਸ਼ਾਅੱਲਾ ਸਰ। ਜ਼ਰੂਰ। ਦੂਸਰਾ ਤੁਸੀਂ ਇਹ ਜਿਹੜਾ ਜੋ ਕਿਹਾ ਨਾ ਕਿ ਸਟੂਡੈਂਟ ਦਾ ਇੱਕ ਰਿਕੁਆਇਰਮੈਂਟ ਹੁੰਦੀ ਹੈ ਕਿ ਸਟੂਡੈਂਟ ਸ਼ੋ ਕਰੇ ਕਿ ਉਹਨੇ ਵਾਪਸ ਮੁੜ ਕੇ ਆਪਣੇ ਘਰ ਵੀ ਆਉਣਾ ਹੈ। ਜੀ ਜੀ। ਇਮੀਗ੍ਰੇਸ਼ਨ ਕਾਨੂੰਨ ਵਿੱਚ ਇਹਨੂੰ ਕਹਿੰਦੇ ਆ ਐਕਟ, ਤੁਸੀਂ ਗੂਗਲ ਤੇ ਟਾਈਪ ਕਰ ਲੈਣਾ ਇਮੀਗ੍ਰੇਸ਼ਨ ਰੈਫਿਊਜੀ ਐਂਡ ਪ੍ਰੋਟੈਕਸ਼ਨ ਐਕਟ, ਇਹ ਲਿਖਕਰ AN 22, ਤੇ ਤੁਸੀਂ ਦੇਖ ਲਓਗੇ ਕਿ ਇੱਕ ਸੈਕਸ਼ਨ ਆਏਗਾ ਜਿਹਦਾ ਟਾਈਟਲ ਹੈ ਡੂਅਲ ਇੰਟੈਂਟ। ਡੂਅਲ ਇੰਟੈਂਟ ਦਾ ਮਤਲਬ, ਡੂਅਲ ਇੰਟੈਂਟ ਦਾ ਮਤਲਬ ਹੈ ਕਿ ਸਟੂਡੈਂਟ ਤੇ ਜਾ ਰਿਹਾ ਟੈਂਪਰੇਰੀ ਪਰਪਸ ਲਈ, ਲੇਕਿਨ ਇਨ ਫਿਊਚਰ ਉਹ PR ਵੀ ਹੋ ਸਕਦਾ ਹੈ ਤੇ ਉਹਨੂੰ ਵੀਜ਼ਾ ਦਿੱਤਾ ਜਾਏਗਾ। ਸਿਰਫ ਇਹ ਕਹਿ ਕੇ ਕਿ ਸਟੂਡੈਂਟ ਨੇ ਮੁੜਨਾ ਨਹੀਂ, ਇਹ ਸਟੂਡੈਂਟ PR ਲੇਗਾ, ਉਹਨੂੰ ਵੀਜ਼ਾ ਰਿਫਿਊਜ਼ ਨਹੀਂ ਕਰ ਸਕਦੇ। ਦਿਸ ਇਜ਼ ਦ ਮੀਨਿੰਗ ਆਫ ਡੂਅਲ ਇੰਟੈਂਟ। ਸੋ ਸਾਰੇ ਸਟੂਡੈਂਟ ਕਰੀਬ ਤੁਸੀਂ ਦੇਖੋ ਕਿ 1.5 ਲੱਖ ਤੋਂ ਜ਼ਿਆਦਾ ਸਟੂਡੈਂਟ ਐਵਰੀ ਈਅਰ, ਮੈਂ ਸਮਝਦਾ ਕਿ 1.5 ਲੱਖ ਤੋਂ ਸਿਰਫ ਇੰਡੀਆ ਸ਼ਾਇਦ ਪਾਕਿਸਤਾਨ ਸਾਰੇ ਮਿਲਾ ਕੇ ਕਰੀਬ ਤੁਸੀਂ 3 ਲੱਖ ਪਲੱਸ ਸਟੂਡੈਂਟ ਹੈ ਸਾਰੀ ਦੁਨੀਆ ਤੋਂ ਜਾ ਰਿਹਾ ਹੈ ਕੈਨੇਡਾ ਐਵਰੀ ਈਅਰ, ਤੇ ਸਾਰੇ ਸਟੂਡੈਂਟ ਹੌਲੀ ਹੌਲੀ ਉੱਥੇ ਪੱਕੇ ਹੁੰਦੇ ਆ, PR ਮਿਲਦੀ ਹੈ। ਤੇ ਇੱਦਾਂ ਦੀ ਕੋਈ ਗੱਲ ਤੇ ਹੈ ਨਹੀਂ ਕਿ ਵੀ ਸਟੂਡੈਂਟ ਮੁੜ ਕੇ ਕਿ ਨਹੀਂ ਗਿਆ ਆਪਣੇ ਕੰਟਰੀ ਵਗੈਰਾ, ਨਹੀਂ ਇਸ ਤਰ੍ਹਾਂ ਨਹੀਂ ਹੈ। ਸੋ ਦੇ ਵਿਲ ਅਪਲਾਈ, ਸੋ ਉਹਦੀ ਫਿਕਰ ਕਰਨ ਦੀ ਲੋੜ ਨਹੀਂ ਹੈ, ਤੁਸੀਂ ਅਪਲਾਈ ਕਰੋ। ਠੀਕ ਹੈ, ਤੁਹਾਨੂੰ ਐਡਮਿਸ਼ਨ ਮਿਲਾ ਹੈ, ਫੰਡਸ ਤੁਹਾਡੇ ਕੋਲ ਹੈ, ਇੰਗਲਿਸ਼ ਹੈ, ਤੁਹਾਨੂੰ ਵੀਜ਼ਾ ਬਿਲਕੁਲ ਜ਼ਰੂਰ ਮਿਲੇਗਾ। ਠੀਕ ਹੈ। ਦੂਸਰਾ ਤੁਸੀਂ ਸਵਾਲ ਪੁੱਛਿਆ ਕਿ ਵੀ ਇਹ ਵਰਕ ਪਰਮਿਟ ਬੈਟਰ ਨਹੀਂ ਹੈ, ਵਰਕ ਪਰਮਿਟ ਬੈਟਰ ਹੈ ਜੇ ਤੁਹਾਨੂੰ ਵਰਕ ਵੀਜ਼ਾ ਮਿਲੇਗਾ, ਜੋਬ ਮਿਲੇਗੀ ਤਾਂ ਵਰਕ ਵੀਜ਼ਾ ਲਾਓਗੇ ਨਾ। ਠੀਕ ਹੈ। ਜੋਬ ਜਿਸ ਤਰ੍ਹਾਂ ਤੁਸੀਂ ਕੰਪਿਊਟਰ ਇੰਜੀਨੀਅਰਿੰਗ ਪੜ੍ਹ ਰਹੇ ਹੋ, ਤੁਹਾਨੂੰ ਆਪਣੇ ਮੁਤਾਬਿਕ ਇੱਕ ਜੋਬ ਮਿਲੇਗੀ, ਹਾਂ ਤਾਂ ਤੁਸੀਂ ਵਰਕ ਵੀਜ਼ਾ ਲਾਓਗੇ। ਸੋ ਉਹ ਜੋਬ ਕਿਸ ਤਰ੍ਹਾਂ ਮਿਲੇਗੀ ਇਹ ਮੇਰੇ ਕੰਟਰੋਲ 'ਚ ਨਹੀਂ ਹੈ, ਉਹ ਜੋਬ ਲਈ ਦੇਣ ਦੀ ਕੋਈ ਕੰਪਨੀ ਕੋਈ ਤੁਹਾਨੂੰ ਅਗਰ ਮੁਲਾਜ਼ਮ ਬਣਾਉਣ ਲਈ ਤਿਆਰ ਹੈ ਤਾਂ ਯੂ ਕੈਨ ਅਪਲਾਈ, ਅਦਰਵਾਈਜ਼ ਅਪਲਾਈ ਕਰਨਾ ਕੋਈ ਮਤਲਬ ਹੀ ਨਹੀਂ ਹੈ। ਪ੍ਰੋਬਲਮ ਇਹ ਹੈ ਕਿ ਹਰੇਕ ਇਨਸਾਨ ਇਹ ਸੋਚਦਾ ਕਿ ਵੀ ਘੱਟ ਤੋਂ ਘੱਟ ਜਿਹੜਾ ਸਕੋਰ ਹੋ ਤੇ ਕੰਮ ਚੱਲਦਾ ਹੈ, ਇਹ ਹੈ ਲੋਕਾਂ ਦਾ। IELTS ਦੇ ਆਪਣਾ ਨਿਸ਼ਾਨਾ ਹਾਈ ਤੋਂ ਹਾਈ ਰੱਖਣਾ ਹਮੇਸ਼ਾ, ਹਾਈ ਤੋਂ ਹਾਈ, ਕਿਉਂਕਿ IELTS ਕਰਕੇ 2-3 ਫਾਇਦੇ ਹੈ। ਇੱਕ ਤੇ ਵੀਜ਼ਾ ਮਿਲ 'ਚ ਆਸਾਨੀ ਹੈ, ਦੂਸਰਾ ਇੱਕ ਯੂਨੀਵਰਸਿਟੀ ਵਾਲੇ ਵੀ ਤੁਹਾਨੂੰ ਅਗਰ ਕੋਈ ਵਧੀਆ ਐਡਮਿਸ਼ਨ ਦੇ ਕੇ ਤੁਹਾਨੂੰ ਕੋਈ ਗ੍ਰਾਂਟ ਜਾਂ ਸਕੋਲਰਸ਼ਿਪ ਵੀ ਦੇ ਸਕਦੇ ਹੈ, ਤੇ ਤੀਸਰਾ ਹੈ ਕਿ ਮੁੜ ਕੇ ਜਦ ਤੁਸੀਂ PR ਅਪਲਾਈ ਕਰੋਗੇ ਤੇ ਉਹੀ IELTS, ਅਗਰ ਜੇ ਜਨਰਲ ਟ੍ਰੇਨਿੰਗ ਹੈ ਉਹੀ IELTS PR ਲਈ ਵੀ ਕੰਮ ਆਏਗਾ। ਸੋ IELTS ਹਮੇਸ਼ਾ ਨਿਸ਼ਾਨਾ ਉੱਪਰ ਰੱਖਣਾ ਹੈ, ਉੱਪਰ ਨਜ਼ਰ ਰੱਖਣੀ ਨਿਸ਼ਾਨਾ IELTS ਹੀ। IELTS ਦੇ ਬਾਰੇ ਸਪੋਜ਼ ਤੁਸੀਂ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਅਪਲਾਈ ਕਰ ਰਹੇ ਹੋ, ਵੈਨਕੂਵਰ ਅਪਲਾਈ ਕਰ ਰਹੇ ਹੋ ਸਾਇੰਸ, ਤੇ ਉਹਨਾਂ ਦੀ ਵੈਬਸਾਈਟ 'ਤੇ ਦੇਖਣਾ ਕਿ ਵੀ IELTS ਦੀ ਕਿੰਨੀ ਰਿਕੁਆਇਰਮੈਂਟ ਹੈ, ਦੇ ਵਿਲ ਟੈਲ ਯੂ ਕਿ ਸਾਨੂੰ ਮਾਸਟਰਸ ਇਨ ਡਿਗਰੀ ਕੰਪਿਊਟਰ ਸਾਇੰਸ ਦੀ ਇੰਨੀ IELTS ਦੀ ਲੋੜ ਹੈ, ਉਹਨੂੰ ਤੁਸੀਂ ਫੋਲੋ ਕਰੋ, ਫਿਰ ਅੱਗੇ ਹੋਏਗਾ। ਠੀਕ, ਸਹੀ ਹੈ, ਸਹੀ ਹੈ। ਤੇ ਸਰ ਜਿਹੜਾ ਇਹ ਯੂਨੀਵਰਸਿਟੀ ਵਿੱਚ GPA ਵਗੈਰਾ ਹੁੰਦਾ ਹੈ, ਇਹ ਡਿਫਰੈਂਟ ਯੂਨੀਵਰਸਿਟੀਆਂ ਨੇ ਆਪਣਾ ਇੱਕ ਰਿਕੁਆਇਰਮੈਂਟ ਦਿੱਤੀ ਹੁੰਦੀ ਕਿ ਤੁਹਾਡਾ ਇੰਨਾ GPA ਹੋਣਾ ਚਾਹੀਦਾ, ਕਿਉਂਕਿ ਤੁਸੀਂ ਸਟੂਡੈਂਟ ਕੇਸ ਵੀ ਹੈਂਡਲ ਕਰਦੇ ਹੋਵੋਗੇ, ਤੇ ਇਹ GPA ਮੈਟਰ ਕਰਦਾ ਵੀ ਇਸ ਬਾਰੇ ਕਿ ਨਹੀਂ, ਲਾਈਕ ਸਾਰਾ ਇਸ ਤੇ ਡਿਪੈਂਡ ਕਰਦਾ। GPA ਹਮੇਸ਼ਾ ਮੈਟਰ ਕਰੇਗਾ, ਕਿਉਂਕਿ ਜੋ ਵੀ ਤੁਹਾਡਾ ਜਿਹੜੇ ਗ੍ਰੇਡਸ ਹੈ ਆਪਣੇ ਕਾਲਜ ਯੂਨੀਵਰਸਿਟੀ ਜਿੱਥੇ ਪੜ੍ਹ ਰਹੇ ਹੋ ਉਹਨੂੰ ਦੇਖ ਕੇ ਹੀ ਐਡਮਿਸ਼ਨ ਮਿਲੇਗਾ, ਅਦਰਵਾਈਜ਼ ਤੇ ਐਡਮਿਸ਼ਨ ਮਿਲਣ ਦਾ ਕੋਈ ਤਰੀਕਾ ਹੀ ਨਹੀਂ ਹੈ। ਉਹ ਤੁਹਾਡੇ ਮਾਰਕਸ਼ੀਟ ਦੇਖਣੀ ਹੈ, ਉਹਨਾਂ ਨੇ ਟ੍ਰਾਂਸਕ੍ਰਿਪਟ ਦੇਖਣੀ ਹੈ, ਡਿਗਰੀਆਂ ਦੇਖਣੀਆਂ, ਸਿਲੇਬਸ ਦੇਖਣਾ ਹੈ, ਹੋਰ ਵੀ ਜਿਹੜਾ ਤੁਸੀਂ ਕੋਈ ਕੰਮ ਕੀਤਾ ਹੈ, ਕੋਈ ਅਗਰ ਤੁਹਾਨੂੰ ਅਵਾਰਡ ਵਗੈਰਾ ਮਿਲਿਆ, ਪ੍ਰੋਜੈਕਟ ਬਣਾਇਆ, ਉਹ ਸਾਰਾ ਦੇਖ ਕੇ ਉਹਨਾਂ ਨੇ ਡਿਸਾਈਡ ਕਰਨਾ। ਠੀਕ, ਸਹੀ। ਤੇ ਸਰ ਇਹਨਾਂ ਬਾਰੇ ਥੋੜਾ ਪੁੱਛਣਾ ਸੀ ਕਿ ਫੀਸ ਵਗੈਰਾ ਕਿੰਨੇ ਕੋ ਮੈਕਸਿਮਮ ਹੁੰਦੀ ਹੈ, ਜਿਹੜੀ ਤੁਸੀਂ ਅਗਰ ਦੱਸ ਦਿਓ ਓਵਰਆਲ। ਮੇਰੇ ਖਿਆਲ
ਮੇਰੇ ਖਿਆਲ ਤੁਹਾਡਾ ਸਵਾਲ ਮੈਕਸ ਤੁਹਾਡਾ ਸਵਾਲ ਮੈਕਸਿਮਮ ਤਾਂ ਨਹੀਂ, ਸਵਾਲ ਤੁਹਾਡਾ ਸਵਾਲ ਮਿਨੀਮਮ ਤਾਂ ਹੈ ਮੇਰੇ ਖਿਆਲ, ਮੈਕਸਿਮਮ ਤੇ ਕੁਝ ਵੀ ਨਹੀਂ ਹੈ। ਇਟ ਆਲ ਡਿਪੈਂਡਸ ਔਨ ਯੂਨੀਵਰਸਿਟੀ ਤੇ ਪ੍ਰੋਗਰਾਮ। ਕਈ ਕਈ ਯੂਨੀਵਰਸਿਟੀਆਂ ਜਿਹੜੀ ਹਾਈ ਲੈਵਲ ਦੀ ਯੂਨੀਵਰਸਿਟੀਆਂ, ਜਿਸ ਤਰ੍ਹਾਂ ਯੂਨੀਵਰਸਿਟੀ ਆਫ ਟੋਰਾਂਟੋ ਹੈ, UBC, ਇਹਨਾਂ ਦੀ ਫੀਸ ਬੜੀ ਹਾਈ ਹੈ। ਜਿਹੜੇ ਯੂਨੀਵਰਸਿਟੀਆਂ ਥੋੜ੍ਹੀ ਜਿਹੀ ਸੈਕਿੰਡ ਲੈਵਲ ਦੀਆਂ, ਉਹਨਾਂ ਦੀ ਥੋੜ੍ਹਾ ਜਿਹਾ ਲੋਅਰ ਹੈ। ਤੁਸੀਂ ਪਰ ਸਾਲ ਦਾ ਖਰਚਾ ਐਟਲੀਸਟ ਕਰੀਬ ਕਰੀਬ ਡਿਪੈਂਡਿੰਗ ਔਨ ਦ ਪ੍ਰੋਗਰਾਮ ਐਟਲੀਸਟ $20,000 ਲੈ ਕੇ ਚੱਲੋ, ਐਟਲੀਸਟ ਵੀਹ ਹਜ਼ਾਰ CAD ਲੈ ਕੇ ਚੱਲੋ ਟਿਊਸ਼ਨ ਫੀਸ, ਤੇ ਅਪਰੋਕਸੀਮੇਟਲੀ ਕਰੀਬ ਕਰੀਬ $10,000 ਲਿਵਿੰਗ ਐਕਸਪੈਂਸ, $30,000 ਦਾ ਖਰਚਾ ਆਪਣੇ ਬੈਂਕ ਅਕਾਊਂਟ ਵਿੱਚ ਤੁਹਾਡੇ ਕੋਲ ਫੰਡਸ ਹੋਣੇ ਚਾਹੀਦੇ ਆ। ਪਿਛਲੇ 6 ਮਹੀਨੇ ਦੀ ਇੱਕ ਐਵਰੇਜ ਬੈਂਕ ਬੈਲੈਂਸ ਸ਼ੋ ਹੋ ਰਹੀ ਹੈ, ਦੈਨ ਇਟ ਇਜ਼ ਓਕੇ। ਓਕੇ, ਸਹੀ ਸਹੀ ਸਹੀ, ਠੀਕ। ਤੇ ਸਰ ਇਹ ਵੀ ਮੈਂ ਪੜ੍ਹਿਆ ਕਿਧਰੇ ਕਿ ਜਿਹੜੇ ਗੌਰਮੈਂਟ ਤੁਹਾਡੇ ਦੇ ਸੈਸ਼ਨ 'ਚ ਇਹ ਦੇਖਿਆ ਕਿ ਬਿਹਤਰ ਹੁੰਦਾ ਕਿ ਤੁਸੀਂ ਅੱਛੀ ਤੋਂ ਅੱਛੀ ਯੂਨੀਵਰਸਿਟੀ ਵਿੱਚ ਐਡਮਿਸ਼ਨ ਲਵੋ, ਤਾਂ ਉਹਨਾਂ ਨੇ ਆਪਣੇ ਏਜੰਟ ਵੀ ਨਹੀਂ ਰੱਖੇ ਹੁੰਦੇ। ਲੇਕਿਨ ਇੱਕ ਦੂਜੀ ਜਗ੍ਹਾ 'ਤੇ ਪੜ੍ਹਿਆ ਕਿ ਜਿਹੜੇ ਕੁਛ ਇੱਥੇ ਹੁੰਦੇ ਨੇ ਏਜੰਟ ਜਿਹੜੇ ਉਹ ਭੇਜ ਦਿੰਦੇ ਨੇ ਕਿਸੇ ਪ੍ਰਾਈਵੇਟ ਯੂਨੀਵਰਸਿਟੀ ਵਿੱਚ, ਐਡਮਿਸ਼ਨ 'ਤੇ ਮਿਲ ਜਾਂਦਾ ਹੋਵੇ, ਬਾਅਦ ਵਿੱਚ ਉਹ ਵਰਕ ਪਰਮਿਟ ਲੈਣ ਵਾਸਤੇ ਬੜਾ ਪ੍ਰੋਬਲਮ ਕਰਦੇ ਨੇ, ਕਿਉਂਕਿ ਉਹਨਾਂ ਨੂੰ ਇਸ਼ੂ ਹੀ ਨਹੀਂ ਹੁੰਦਾ ਕਿ ਉਹ ਜਿਹੜੇ ਗੌਰਮੈਂਟ ਪ੍ਰਾਈਵੇਟ ਸੈਕਟਰ ਵਾਲੇ ਨੇ ਉਹਨਾਂ ਨੇ ਇਸ਼ੂ ਹੀ ਨਹੀਂ ਕੀਤਾ ਕਿ ਤੁਸੀਂ ਅਪਲਾਈ ਕਰ ਸਕਦੇ ਹੋ। ਇਹਦੇ ਬਾਰੇ ਥੋੜ੍ਹਾ ਸਾਰਾ ਐਕਸਪਲੇਨ ਕਰ ਦਿਓ। ਹਮੇਸ਼ਾ ਯਾਦ ਰੱਖਣਾ ਕਿ ਇਹ ਬਿਜ਼ਨਸ ਹੈ, ਯੂਨੀਵਰਸਿਟੀਜ਼ ਦਾ ਬਿਜ਼ਨਸ ਹੈ ਕਿ ਉਹ ਸਟੂਡੈਂਟ ਉਹਨਾਂ ਨੂੰ ਚਾਹੀਦੇ ਹੈ, ਕਿਉਂਕਿ ਸਟੂਡੈਂਟ ਬਾਹਰੋਂ ਆ ਕੇ ਟਿਊਸ਼ਨ ਫੀਸ ਦੇ ਕਰ ਉਹਨਾਂ ਨੂੰ ਪੈਸਾ ਕੰਟਰੀਬਿਊਟ ਕਰ ਰਹੇ ਹੈ, ਰੈਵਨਿਊ ਇਨਕਰੀਜ਼ ਕਰ ਰਹੇ ਹੈ। ਤੋ ਸੋ ਯੂਨੀਵਰਸਿਟੀਜ਼ ਨੇ ਏਜੰਟ ਰੱਖੇ ਹੋਏ ਆ, ਡਿਫਰੈਂਟ ਡਿਫਰੈਂਟ ਮੁਖਤਲਿਫ ਕੰਟਰੀਆਂ 'ਚ ਆਪਣੇ ਆਪਣੇ ਏਜੰਟ ਰੱਖੇ ਹੋਏ ਆ। ਏਜੰਟ ਦਾ ਤਾਂ ਕੰਮ ਹੈ ਕਿ ਸਟੂਡੈਂਟ ਨੂੰ ਫਸਾ ਕੇ ਮਤਲਬ ਕਿ ਐਡਮਿਸ਼ਨ ਇਨਰੋਲ ਕਰਕੇ, ਸੋਰੀ ਟੂ ਯੂਜ਼ ਦ ਵਰਡ ਫਸਾ ਕੇ, ਮਤਲਬ ਸ਼ਿਕਾਰ ਫਸਾ ਕੇ ਉਹਨਾਂ ਨੂੰ ਅੱਗੇ ਗਾਂ ਫੋਰਵਰਡ ਕਰਨਾ ਹੈ। ਸੋ ਦੈਟ ਇਜ਼ ਦ ਕੰਸੈਪਟ। ਜਿਹੜੀ ਲੇਕਿਨ ਟੌਪ ਦੀ ਯੂਨੀਵਰਸਿਟੀ ਹੈ ਉਹਨਾਂ ਨੂੰ ਏਜੰਟਾਂ ਦੀ ਲੋੜ ਨਹੀਂ ਹੈ, ਜਿਹੜੀ ਮਿਡਲ ਲੈਵਲ ਯੂਨੀਵਰਸਿਟੀਆਂ ਹੈ, ਮਿਡਲ ਲੈਵਲ ਜਿਹੜੇ ਕਾਲਜ ਹੈ, ਉਹਨਾਂ ਨੂੰ ਏਜੰਟਾਂ ਦੀ ਲੋੜ ਹੁੰਦੀ ਹੈ, ਤਾਂ ਕਰਕੇ ਉਹ ਫਿਰ ਉਹ ਕਰਦੇ ਹਨ। ਲੇਕਿਨ ਏਜੰਟ ਨੇ ਆਪਣੀ ਕਮਿਸ਼ਨ ਦੇਖਣੀ ਹੈ, ਏਜੰਟ ਨੇ ਤੁਹਾਡਾ ਭਲਾ ਬਾਅਦ 'ਚ ਦੇਖਣਾ, ਆਪਣੀ ਕਮਿਸ਼ਨ ਪਹਿਲਾਂ ਦੇਖਣੀ ਹੈ। ਅਗਰ ਉਹਨਾਂ ਨੂੰ ਲੱਗਦਾ ਹੈ ਕਿ ਤੁਹਾਡੇ ਐਡਮਿਸ਼ਨ ਥਰੂ ਉਹਨਾਂ ਦੀ ਫੀਸ ਤਿਆਰ ਹੈ, ਏਜੰਟ ਦੀ ਫੀਸ ਕਮਿਸ਼ਨ ਮਿਲੇਗੀ ਅਤੇ ਵੀਜ਼ਾ ਸੌਖਾ ਲੱਗ ਜਾਏਗਾ, ਤਾਂ ਦੇ ਵਿਲ ਸੇ ਕਿ ਬਈ ਤੁਸੀਂ ਐਡਮਿਸ਼ਨ ਲੈ ਲਓ। ਲੇਕਿਨ ਐਜ਼ ਅ ਸਟੂਡੈਂਟ, ਅਗਰ ਮੈਂ ਸਟੂਡੈਂਟ ਹਾਂ ਤੇ ਆਈ ਹੈਵ ਟੂ ਲੁੱਕ ਅਪ ਮਾਈ ਵੈਲਫੇਅਰ ਕਿ ਮੇਰਾ ਜਿਹੜਾ ਐਂਬੀਸ਼ਨ ਹੈ ਕਿਹੜੇ ਯੂਨੀਵਰਸਿਟੀ ਨੂੰ ਜ਼ਿਆਦਾ ਫਰੂਟਫੁਲ ਹੁੰਦਾ ਬਜਾਏ ਕਿ ਏਜੰਟ ਦੀ ਕਮਿਸ਼ਨ। ਸੋ ਇਸ ਕਰਕੇ ਮੇਰਾ ਤਾਂ ਹਮੇਸ਼ਾ ਤੋਂ ਰਿਹਾ ਹੈ ਕਿ ਵੀ ਤੁਸੀਂ ਏਜੰਟ ਨੂੰ ਯੂਜ਼ ਨਹੀਂ ਕਰਨ ਦੀ ਲੋੜ ਹੈ। ਜਿਸ ਤਰ੍ਹਾਂ ਤੁਸੀਂ ਪੜ੍ਹੇ ਲਿਖੇ ਹੋ, ਆਲਰੇਡੀ ਕੰਪਿਊਟਰ ਸਾਇੰਸ ਪੜ੍ਹ ਰਹੇ ਹੋ, ਅਤੇ ਤੁਸੀਂ ਔਨਲਾਈਨ ਯੂਨੀਵਰਸਿਟੀ ਦਾ ਆਪਣੇ ਆਪ ਹੀ ਐਡਮਿਸ਼ਨ ਲੈ ਕੇ ਔਨਲਾਈਨ ਅਪਲਾਈ ਕਰ ਸਕਦੇ ਹੋ, ਤੁਹਾਨੂੰ ਕਿਸ ਏਜੰਟ ਕੋਲ ਜਾਣ ਦੀ ਲੋੜ ਨਹੀਂ। ਹਾਂ, ਏਜੰਟ ਉਹੀ ਜਾਏਗਾ ਜਿਹਨਾਂ ਨੂੰ ਕੁਛ ਨੌਲੇਜ ਨਹੀਂ ਹੈ ਕਿ ਅਪਲਾਈ ਕਰਨਾ ਕਿ। ਠੀਕ, ਸਹੀ, ਠੀਕ ਹੈ ਸਰ। ਮੇਰੇ ਖਿਆਲ ਕਾਫੀ ਜਿਹੜਾ ਵੀ ਇਨਫੋਰਮੇਸ਼ਨ ਇਨਸ਼ਾਲਾ ਮਿਲੀ ਹੈ। ਬਾਕੀ ਤੁਸੀਂ ਲਾਹੌਰ ਚੱਕਰ ਲਗਾਓ, ਰਾਬਤੇ 'ਚ ਰਹਾਂਗੇ ਤੇ ਇਨਸ਼ਾਲਾ ਜ਼ਰੂਰ ਵੈਲਕਮ। ਉੱਥੇ ਅਗਰ ਸੈਸ਼ਨ ਵੀ ਰੱਖਣਾ ਹੋਇਆ ਤਾਂ ਉਹ ਵੀ ਜ਼ਰੂਰ ਰੱਖਾਂਗੇ, ਜ਼ਰੂਰ ਇਨਸ਼ਾਲਾ। ਠੀਕ ਹੈ, ਥੈਂਕ ਯੂ ਸਵਾਲ ਤਾਂ ਨਹੀਂ, ਐਵਰੀਥਿੰਗ ਗੁੱਡ। ਜਜ਼ਾਕਲਾ ਸਰ, ਜ਼ਬਰਦਸਤ ਇਨਸ਼ਾਲਾ। ਫਿਰ ਫਰਦਰ ਅਗਰ ਕੋਈ ਕੁਐਸਚਨ ਹੋਇਆ ਤਾਂ ਫਿਰ ਇਨਸ਼ਾਲਾ ਤੁਹਾਡੇ ਨਾਲ ਰਾਬਤਾ ਕਰਾਂਗੇ। ਠੀਕ ਹੈ, ਥੈਂਕ ਯੂ, ਜ਼ਬਰਦਸਤ। ਅੱਲਾ ਹਾਫਿਜ਼।